ਤੁਸੀਂ ਇਹ ਦੱਸੋਗੇ ਸਾਡੇ ਦਰਸ਼ਕਾਂ ਨੂੰ ਵੀ ਤੁਹਾਡਾ ਜਿਹੜਾ ਟ੍ਰੀਟਮੈਂਟ ਹੋਇਆ ਕਿਹੜੀ ਟੈਕਨੀਕ ਨਾਲ ਹੋਇਆ? ਮੇਰਾ ਟੈਕਨੀਕ ਰੋਬਿਟ ਨਾਲ ਹੋਇਆ ਹੈਗਾ। ਮੈਂ ਤਾਂ ਪਹਿਲੀ ਵਾਰੀ ਸੁਣਿਆ ਵੀ ਆਪਣੀ ਆਲ ਇੰਡੀਆ 'ਚ ਪਹਿਲਾ ਹਸਪੀਟਲ ਹੈ। ਤੇ ਇਹ ਸੁਣ ਕੇ ਮੈਂ ਆਸਟ੍ਰੇਲੀਆ ਤੋਂ ਮੇਰੇ ਬ੍ਰਦਰ ਇਨ ਲਾਏ ਸੀ, ਉਹਨਾਂ ਨੂੰ ਵੀ ਪਤਾ ਲੱਗਿਆ, ਨੈਟ ਤੇ ਦੇਖਿਆ ਤਾਂ ਇਹ ਬਹੁਤ ਸੋਹਣਾ ਕੀਤਾ ਉਹਨਾਂ ਨੇ। ਪਤਾ ਪੇਨਲੈਸ ਹੈ, ਬਿਲਕੁਲ ਪੇਨ ਨਹੀਂ ਹੁੰਦਾ। ਤੁਹਾਡੇ ਦੋਨੋਂ ਗੋਡਿਆਂ ਦਾ ਹੋਇਆ ਆਪਰੇਸ਼ਨ? ਹਾਂ, ਮੇਰੇ ਦੋਨੋਂ ਗੋਡਿਆਂ ਦਾ ਹੋਇਆ। ਮੈਂ ਖੜੀ ਨਹੀਂ ਹੋ ਸਕਦੀ ਸੀ। ਕਿੰਨੀ ਦੇਰ ਹੋ ਗਈ? 3 ਸਾਲ ਤੋਂ ਮੈਂ ਬਿਲਕੁਲ ਖੜੀ ਨਹੀਂ ਹੋ ਸਕਦੀ ਸੀ ਤੇ ਬਹੁਤ ਜ਼ਿਆਦਾ ਪ੍ਰੋਬਲਮ ਸੀ। ਫਿਰ ਮੈਂ ਡਰ ਰਹੀ ਸੀ ਵੀ ਨਹੀਂ ਮੈਂ ਕਰਵਾਉਣਾ। ਮੈਂ ਜੈਪੁਰ ਵੀ ਗਈ, ਉੱਥੋਂ ਵੀ ਵਾਪਸ ਆ ਗਈ ਦੇਖ ਕੇ, ਕਿਉਂਕਿ ਡਾਕਟਰ ਕਹਿੰਦਾ ਸੀ 3 ਮਹੀਨੇ ਤੁਹਾਨੂੰ ਪੇਨ ਲੈਣੀਆਂ ਪੈਣਗੀਆਂ, ਪੇਨ ਕਿਲਰ। ਮੈਂ ਨਹੀਂ ਲਾਈਕ ਕੀਤਾ। ਫਿਰ ਮੈਂ ਇੱਥੇ ਆਈ ਤਾਂ ਮੈਨੂੰ ਪਤਾ ਲੱਗਿਆ ਵੀ ਇਹ ਬਹੁਤ ਵਧੀਆ ਹਸਪੀਟਲ ਹੈ ਤਾਂ ਲੁਧਿਆਣੇ। ਤਾਂ ਫਿਰ ਕਰਵਾਇਆ ਤਾਂ ਮੈਨੂੰ 10 ਦਿਨ ਹੋ ਗਏ। ਮੈਂ ਬਿਲਕੁਲ ਵਧੀਆ ਚੱਲਦੀ ਹਾਂ, ਆਪੇ ਖੜੀ ਹੁੰਨੀ ਹਾਂ, ਆਪੇ ਬਾਥਰੂਮ ਜਾਇਆ ਨਹੀਂ, ਆਪੇ ਸਭ ਕੁਝ ਵਧੀਆ। ਤੇ ਤੁਸੀਂ ਸਾਡੇ ਜਿਹੜੇ ਦਰਸ਼ਕ ਦੇਖ ਰਹੇ ਨੇ ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਵੀ ਇੱਥੇ ਦੇ ਸਟਾਫ ਕਿੱਦਾਂ ਦਾ ਹੈ, ਇੱਥੇ ਦੇ ਡਾਕਟਰ ਸਾਹਿਬ ਕਿੱਦਾਂ ਦੇ ਨੇ? ਮੈਂ ਦੇਖੋ ਅਮਰੀਕਾ ਰਿਟਰਨ ਆ, ਮੇਰੇ ਬੱਚੇ ਬਾਹਰ ਹੈ। ਮੈਂ ਉੱਥੋਂ ਦੇ ਹਸਪੀਟਲ ਵੀ ਦੇਖਿਆ, ਇੱਥੋਂ ਵਾਲਾ ਵੀ ਦੇਖਿਆ, ਪਰ ਮੈਨੂੰ ਐਂ ਲੱਗਦਾ ਵੀ ਬਿਲਕੁਲ ਮਿਲਦੇ ਹੀ ਹੈ। ਇੰਨਾ ਚੰਗਾ ਸਟਾਫ, ਨਰਸਾਂ ਪੂਰੀ ਡਿਊਟੀ ਦਿੰਦੀਆਂ, ਡਾਕਟਰ ਸਾਹਿਬ 2 ਟਾਈਮ ਰਾਊਂਡ ਲਾਉਂਦੇ ਆ ਤੇ ਬੜੀ ਚੰਗੀ ਤਰ੍ਹਾਂ ਪੇਸ਼ੈਂਟ ਨੂੰ ਡੀਲ ਕਰਦੇ। ਕੁਝ ਡਿਟੇਲ ਚ ਦੱਸੋ। ਕਹਿਣਾ ਚਾਹੁੰਦੀ ਹਾਂ ਵੀ ਜੇ ਕਿਸੇ ਦੇ ਗੋਡੇ ਖਰਾਬ ਹੈ ਜਾਂ ਕੋਈ ਵੀ ਪ੍ਰੋਬਲਮ ਹੈ ਜੋ ਇੱਥੇ ਇਲਾਜ ਹੁੰਦਾ ਹੈ, ਪਰ ਮੈਂ ਕਹਿੰਦੀ ਆਲ ਇੰਡੀਆ 'ਚ ਜਾਂ ਹਸਪੀਟਲ ਨਹੀਂ। ਡਿਟੇਲ ਦੇ ਦਿਓ। ਡਾਕਟਰ ਹੁੰਜਨ ਹਸਪੀਟਲ